सतनाम श्री वाहे गुरु गुरु गरीब निवाज गुरु ग्रंथ साहिब जीओ महाराज गुरु नानक पुरशोत्तम परम परावरनाथ जुगल चरण मम वंदना जुगल चरण मम वंदना तर पर तर करमाथ आग्या पई अकाल की तभी चलायो पंथ सब सिखन को हुक्म है सब सिखन को हुक्म है गुरु मान्यो ग्रंथ हे रब हे सस हे करुणा निद मेरी अबै बिनती सुन लीजै और न मांगत हो तुम ते कश चाहत हो चित मैं सोई की जय शास्त्रन स्यों अत ही रन पीतर जूझ मरो तो साच पती जय संत सहाये सदा जग माए कृपा कर श्याम एह वर दीजै संत सहाय सदा जग माए संत सहाय प्रेम के हौं तिनकै लागा पाए कोई जन हर स्यों देवै जोर चरण गहूं बको शुभ रसना दीजह प्राण अकोर कोई जन हर स्यों देवे कोई जन हर स्यों देवे जोर हर स्यों देवे जोर कोई जन हर स्यों देवे जोर कोई जन हर स्यों देवै जोर कोई जन हर स्यों देवै जोर हर स्यों देवै जोर कोई जन हर स्यों देवे जोर कोई जन हर स्यों देवे जोर
चरण हर श्याम हर श्याम देव जोर हर श्याम देव जोर हर श्याम देव जोर हर श्याम देव जोर चरण गहो बखो सुबर स्नान दीजह प्राण अकोर मन तन निर्मल कर तुक्यारो हर सिंह सुदा संजोर या रस मैं मगन होत कृपा ते महा बिखिया ते तोड़ आयो शरण दीन दुख पंजन चितव हो तुमरी ओर अपै पद दान सिमरन स्वामी को प्रभ नानक बंधन छोर कोई जन हर स्यों देव जो सै साहेब की बात जे अख कहो नानक क्या बीज शीस बड़े कर बैसन दीजे बिन सिर सेव करी कोई जन हर स्यों देव जो असन प्रेम उमा खड़ा क्यों मिलिए हर राय मन तन प्यास दर्शन करनी कोई आन मलावे कोई आन मलावे संत सहाई प्रेम के हौ तिन कै लागा पाए विण प्रभ क्यों सुख पाई है दूजी नाही जाए जिन्नी चाखिया प्रेम रस से तृप्त रहे आए आप त्याग विनती कर ले हो प्रभु लड़ लाए जो हर कंत मिलाइया से बिछड़ कत है न जाए विण प्रभ क्यों सुख पाई है प्रभ विण क्यों सुख पाई है नानक हर शरणाए असों सुखी वसंदिया असों सुखी वसंदिया जिन्ना मया हर राए कोई जन हर स्यों देव जो संत सहाई प्रेम के संत सहाई जी के पव जल तारण हार
सब ते उठे जानी है, सब ते उठे जानी है, नानक नाम प्यार कोई जन हर स्यों दे जो। पग ठड़े हर संत तुम्हारे, जिन कर तन हर नामा, प्रमाण गणी से ये आए सफल तिना के कामा। मेरे राम हर जन के हों बल जाई, केसा का कर चबर टुलावा, चरण तूड़ मुख लाई, केसा का कर चबर टुलावा, चबर तुलावा, रब्बा तेरे प्यारियां तो, चबर तुलावा, रब्बा तेरे प्यारियां जबर तुलावा, रब्बा तेरे प्यारियां, ओ रब्बा तेरे जी प्यारियां तो, रब्बा तेरे जी प्यारियां तो, सांदा चबर टुलावा, केसा का कर चबर टुलावा, चरण तूड़ मुख लाई, जी मैं केसांदा चबर टुलावा, तूड़ी चुक के मथे नू लावा, रब्बा तेरे प्यारियां दी थोड़ी चुक के मथे नू फैलावा, रब्बा तेरे प्यारियां दी तोड़ी चुक के मथे दे नाल लावा, ओ रब्बा तेरे जी प्यारियां दी, रब्बा तेरे Oh,
ਮੱਥੇ ਦੇ ਨਾਲ ਲਾਵਾਂ ਰੱਬਾ ਤੇਰੇ ਪਿਆਰਿਆਂ ਦੀ ਤੋੜੀ ਚੁੱਕ ਕੇ ਮੱਥੇ ਦੇ ਨਾਲ ਲਾਵਾਂ ਰੱਬਾ ਤੇਰੇ ਪਿਆਰਿਆਂ ਦੀ ਹਰ ਜਨ ਕੈ ਹੋਂ ਵੱਲ ਜਾਈ ਕੇਸਾਂ ਕਾ ਕਰ ਚਵਰ ਟੁਲਾਵਾਂ ਚਰਨ ਤੋੜ ਮੁਖ ਲਾਈ ਪਰਮ ਸਤਿਕਾਰ ਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰਸਵਾਰੀ ਸਤਿਗੁਰਾਂ ਦਾ ਖਾਸ ਰੂਪ ਗੁਰੂ ਖਾਲਸਾ ਸਤਿਸੰਗਤ ਜੀ ਸਾਰੇ ਰਸਨਾ ਪਵਿੱਤਰ ਕਰੋ ਸਤਿਗੁਰ ਦੀ ਬਖਸ਼ਿਸ਼ ਦੁਹਰਾਓ ਬੁਲੰਦ ਆਵਾਜ਼ ਵਿੱਚ ਫਤਿਹ ਬੁਲਾਓ ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਮਹਾਨ ਬਖਸ਼ਿਸ਼ ਕੀਤੀ ਹੈ ਜੋ ਹਰ ਸੰਗਰਾਂਦ ਤੇ ਆਪ ਸਾਰੇ ਗੁਰਦੁਆਰਾ ਪਰਮੇਸ਼ਵਰ ਦੁਆਰ ਸਾਹਿਬ ਦੀ ਪਾਵਨ ਧਰਤੀ ਤੇ ਹਾਜ਼ਰੀ ਭਰਦੇ ਹੋ ਸੋ ਹਰ ਸੰਗਰਾਂਦ ਦੀ ਤਰ੍ਹਾਂ ਅੱਜ ਵੀ ਸਵੇਰ ਤੋਂ ਸੰਗਤਾਂ ਸਤਿਗੁਰ ਦੇ ਦਰਬਾਰ ਵਿੱਚ ਨਤਮਸਤਕ ਹੋ ਰਹੀਆਂ ਨੇ ਕੁਛ ਦਿਨੇ ਆ ਕੇ ਵਾਪਸ ਮੁੜ ਜਾਂਦੇ ਨੇ ਕੁਛ ਜ਼ਿਆਦਾ ਸੰਗਤ ਉਹੀ ਹੁੰਦੀ ਹੈ ਜਿਹੜੇ ਇੱਛੁਕ ਹੁੰਦੇ ਨੇ ਕਿ ਅਸੀਂ ਸਤਸੰਗਤ ਵਿੱਚ ਬੈਠ ਕੇ ਪੂਰਾ ਪੂਰਾ ਲਾਹਾ ਲਈਏ ਔਰ ਕੁਛ ਭਾਗਾਂ ਵਾਲੇ ਜਿਹੜੇ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਕੇ ਗੁਰੂ ਵਾਲੇ ਬਨ ਦਾ ਮਾਨ ਪ੍ਰਾਪਤ ਕਰਦੇ ਨੇ ਹਰ ਸੰਗਰਾਂਦ ਤੇ ਅੰਮ੍ਰਿਤ ਸੰਚਾਰ ਹੁੰਦਾ ਹੈ ਸਾਲ ਵਿੱਚ ਗੁਰੂ ਸਾਹਿਬ ਦੀ ਕਿਰਪਾ ਨਾਲ 13 ਵਾਰੀ ਗੁਰਦੁਆਰਾ ਪਰਮੇਸ਼ਵਰ ਦੁਆਰ ਸਾਹਿਬ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ ਜਾਂਦਾ ਹੈ ਹਜ਼ਾਰਾਂ ਸੰਗਤਾਂ ਇਸ ਸਥਾਨ ਤੇ ਅੰਮ੍ਰਿਤ ਛਕ ਕੇ ਗੁਰੂ ਵਾਲੇ ਬੰਦੀਆਂ ਨੇ ਆਪ ਸਰਬ ਸੰਗਤਾਂ ਜਾਣੂ ਹੋ ਸੋ ਇਹ ਗੁਰੂ ਮਾਨਿਓ ਗ੍ਰੰਥ ਚੇਤਨਾ ਸਮਾਗਮ ਜਿੱਥੇ ਜਿੱਥੇ ਵੀ ਹੁੰਦੇ ਨੇ ਉਹਦਾ ਮੇਨ ਮਕਸਦ ਗੁਰਮਤ ਪ੍ਰਚਾਰ ਗੁਰਮਤ ਦਾ ਪਸਾਰ ਇਹੀ ਟੀਚਾ ਹੈ ਇਹੀ ਲਕਸ਼ ਹੈ ਸੋ ਮਹਾਰਾਜ ਦੀ ਕਿਰਪਾ ਨਾਲ ਬਹੁਤ ਵੱਡਾ ਸਾਥ ਸਹਿਯੋਗ ਸੰਗਤਾਂ ਦਾ ਹਰ ਪਾਸਿਓਂ ਮਿਲ ਰਿਹਾ ਗੁਰੂ ਸਾਹਿਬ ਦੀ ਕਿਰਪਾ ਹੈ ਸੋ ਆਪ ਜੀ ਕਾਫੀ ਸਮੇਂ ਤੋਂ ਸਤਿਗੁਰ ਦੇ ਦਰਬਾਰ 'ਚ ਜੁੜੇ ਹੋ ਜਿੱਥੇ ਬੇਅੰਤ ਢਾਡੀ ਬੇਅੰਤ ਰਾਗੀ ਜਥੇ ਕਵੀਸ਼ਰੀ ਜਥੇ ਉੱਥੇ ਮਹਾਂਪੁਰਸ਼ ਸੰਤ ਗਿਆਨੀ ਰਾਮ ਸਿੰਘ ਜੀ ਦਮਦਮੀ ਟਕਸਾਲ ਵਾਲੇ ਉਹਨਾਂ ਤੋਂ ਵੀ ਆਪ ਜੀ ਨੇ ਪ੍ਰਵਚਨ ਸਰਵਣ ਕੀਤੇ ਇੱਕ ਹੁੰਦਾ ਹੈ ਪੜ੍ਹ ਲੈਣਾ ਤੇ ਸੁਣਾ ਦੇਣਾ ਇੱਕ ਹੁੰਦਾ ਸੁਣ ਲੈਣਾ ਤੇ ਸੁਣਾ ਦੇਣਾ ਪਰ ਇੱਕ ਹੁੰਦਾ ਹੈ ਕਿ ਪੜ੍ਹਨਾ ਸੁਣਨਾ ਉਹਨੂੰ ਕਮਾਉਣਾ ਤੇ ਫਿਰ ਸੁਣਾਉਣਾ ਆਖੋ ਸਤਨਾਮ ਪੜ੍ਹਨਾ ਵੀ ਸੁਣਨਾ ਵੀ ਤੇ ਫਿਰ ਉਹਨੂੰ ਕਮਾਉਣਾ ਵੀ
ਤੇ ਜਿਹੜੇ ਕਮਾ ਕੇ ਕਿਤੇ ਸੰਗਤ ਵਿੱਚੋਂ ਬਚਨ ਰੱਖਦੇ ਨੇ ਉਹਨਾਂ ਦਾ ਇੱਕ ਇੱਕ ਬਚਨ ਅਣਿਆਲਾ ਤੀਰ ਬਣ ਜਾਂਦਾ ਅਸਰ ਕਰਦਾ ਸੋ ਮਹਾਂਪੁਰਸ਼ਾਂ ਨੇ ਘਾਲਣਾ ਘਾਲੀ ਆ ਵੱਡੇ ਮਹਾਂਪੁਰਸ਼ਾਂ ਕੋਲ ਰਹਿ ਕੇ ਸੇਵਾ ਕੀਤੀ ਹੈ ਦਿਨ ਰਾਤ ਮਿਹਨਤ ਕੀਤੀ ਹੈ ਜੁੜੇ ਸਨ ਅੱਜ ਜੋੜ ਰਹੇ ਨੇ ਪੂਰਾ ਪੂਰਾ ਲਾਹਾ ਲੈਣਾ ਚਾਹੀਦਾ ਗੁਰਮੁਖਾਂ ਤੋਂ ਰੱਬ ਦੇ ਪਿਆਰਿਆਂ ਤੋਂ ਜਦੋਂ ਕਦੇ ਵੀ ਸਮਾਂ ਬਣੇ ਸਤਿਗੁਰੂ ਬਖਸ਼ਿਸ਼ ਕਰਨ ਤੇ ਵੇਲਾ ਖੰਝਾਉਣਾ ਨਹੀਂ ਚਾਹੀਦਾ ਜਿੱਥੇ ਕਿਤੇ ਵੀ ਕੋਈ ਗੁਰਮੁਖ ਰੰਗੀ ਰੂਹ ਮਿਲੇ ਜ਼ਰੂਰ ਸੰਗਤ ਕਰਨੀ ਚਾਹੀਦੀ ਪਰ ਗੁਰਮੁਖੋ ਅੱਜ ਬਹੁਤਾਤ ਸੰਸਾਰ ਵਿੱਚ ਉਹਨਾਂ ਲੋਕਾਂ ਦੀ ਏ ਜਿਹੜੇ ਸਾਨੂੰ ਸਤਿਗੁਰ ਦਾ ਗੁਰਮਤ ਦਾ ਰਾਹ ਵਿਖਾਉਣ ਦੀ ਬਜਾਏ ਗਲਤ ਰਸਤੇ ਤੋਰਦੇ ਨੇ ਜਾ ਕੇ ਅਰਜ਼ ਕਰੋ ਅਸੀਂ ਠੀਕ ਨਹੀਂ ਜੀ ਆਖਣਗੇ ਧਾਗਾ ਪਾਲਾ ਅਸੀਂ ਠੀਕ ਨਹੀਂ ਜੀ ਇੰਨੀ ਮਾਇਆ ਲੱਗੇਗੀ ਖੰਡ ਪਾਠ ਸਾਹਿਬ ਕਰਾਂਗੇ ਤੇ ਠੀਕ ਹੋ ਜਾਏਗਾ 51,000 ਰੁਪਇਆ ਇੱਕ ਇੱਕ ਖੰਡ ਪਾਠ ਸਾਹਿਬ ਦੀ ਪੇਟਾ ਵੀ ਚੱਲਦੀ ਹੈ ਫਿਰ ਠੀਕ ਹੋਏਗਾ ਬਈ ਇਹੋ ਜਿਹੇ ਲੋਕ ਵੀ ਬੜੇ ਨੇ ਇਸੇ ਕਰਕੇ ਮਹਾਰਾਜ ਕਹਿੰਦੇ ਵੱਢੀਏ ਹੱਥ ਦਲਾਲ ਕੇ ਮੁਸਫੀ ਇਹ ਕਰੇ ਇਹੋ ਜਿਹੇ ਜਿਹੜੇ ਲੋਕ ਹਨ ਉਹਨਾਂ ਤੋਂ ਬਚਣਾ ਹੈ ਉਹਨਾਂ ਤੋਂ ਅਸੀਂ ਹਮੇਸ਼ਾ ਹੀ ਕਿਨਾਰਾ ਕਰਨਾ ਹੈ ਜਿਹੜੇ ਜੋੜਨ ਦੀ ਬਜਾਏ ਸਾਨੂੰ ਤੋੜਦੇ ਨੇ ਦੂਰ ਕਰਦੇ ਨੇ ਗੁਰਸਿੱਖ ਦੀ ਤੇ ਨਿੱਤ ਦੀ ਅਰਦਾਸ ਹੋਣੀ ਚਾਹੀਦੀ ਹੈ ਜਿਨ੍ਹਾਂ ਦਸੰਦੜਿਆਂ ਦੁਰਮਤ ਵੰਨਿਆ ਮਿੱਤਰ ਅਸਾਡੜੇ ਸੇਈ ਉਹ ਸਾਡੇ ਮਿੱਤਰ ਨੇ ਜਿਹੜੇ ਦੁਰਮਤ ਮਾੜੀ ਮਤ ਕੱਢ ਦੇਣ ਤੇ ਗੁਰਮਤ ਦਾ ਸਾਡੇ ਹਿਰਦੇ ਵਿੱਚ ਪ੍ਰਕਾਸ਼ ਕਰ ਦੇਣ ਤੇ ਗੁਰਮੁਖੋ ਗੁਰਮਤ ਤੇ ਪਹਿਰਾ ਦੇਣ ਵਾਲਿਆਂ ਨੂੰ ਸਾਰਾ ਸੰਸਾਰ ਯਾਦ ਕਰਦਾ ਜਿਵੇਂ ਬਾਬਾ ਅਤਰ ਸਿੰਘ ਮਹਾਂਪੁਰਖ ਮਸਤਵਾਣਾ ਸਾਹਿਬ ਵਾਲੇ ਸੰਤ ਬਾਬਾ ਆਨੰਦ ਸਿੰਘ ਜੀ ਨਾਨਕਸਰ ਵਾਲੇ ਸੰਤ ਗਿਆਨੀ ਗੁਰਬਚਨ ਸਿੰਘ ਜੀ ਸੰਤ ਗਿਆਨੀ ਕਰਤਾਰ ਸਿੰਘ ਜੀ ਇਹੋ ਜਿਹੀਆਂ ਮਹਾਨ ਹਸਤੀਆਂ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ ਜਿਨ੍ਹਾਂ ਦੀਆਂ ਵੀ ਅੱਜ ਯਾਦਾਂ ਮਨਾਈਆਂ ਜਾਂਦੀਆਂ ਨੇ ਉਹਨਾਂ ਦਾ ਜੀਵਨ ਪੜ੍ਹ ਕੇ ਵੇਖੋ ਉਹਨਾਂ ਨੇ ਜੋੜਿਆ ਬਾਣੀ ਨਾਲ ਸ਼ਬਦ ਨਾਲ ਭਾਵੇਂ ਸੰਥਿਆ ਕਰਾ ਕੇ ਭਾਵੇਂ ਅੰਮ੍ਰਿਤ ਛਕਾ ਕੇ ਤੇ ਭਾਵੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਤਿਕਾਰ ਕਰਨਾ ਸਿਖਾ ਕੇ ਵੱਖੋ ਵੱਖਰੇ ਢੰਗ ਤਰੀਕਿਆਂ ਨਾਲ ਤੇ ਉਹਨਾਂ ਦੀਆਂ ਬਰਸੀਆਂ ਯਾਦਾਂ ਜਦੋਂ ਮਨਾਈਆਂ ਜਾਂਦੀਆਂ ਨੇ ਲੱਖਾਂ ਲੋਕ ਹਾਜ਼ਰੀਆਂ ਭਰਦੇ ਨੇ ਕਿਤੇ ਨਹੀਂ ਤੁਸੀਂ ਵੇਖਿਆ ਹੋਣਾ ਕਿ ਕੋਈ ਲਾਚੀਆਂ ਧਾਗੇ ਕਰਕੇ ਦੇਣ ਵਾਲਾ ਸੰਤ ਬਾਬਾ ਅਤਰ ਸਿੰਘ ਜੀ ਵਰਗੀ ਪਦਵੀ ਹਾਸਲ ਕਰ ਲਏ ਜਾਂ ਬਾਬਾ ਆਨੰਦ ਸਿੰਘ ਜੀ ਵਰਗਾ ਸਤਿਕਾਰ ਹਾਸਲ ਕਰ ਲਵੇ ਜਾਂ ਸੰਤ ਗਿਆਨੀ ਗੁਰਬਚਨ ਸਿੰਘ ਜੀ ਵਰਗਾ ਮਾਨ ਸਤਿਕਾਰ ਕਿਸੇ ਹੋਰ ਨੂੰ ਸਾਡੇ ਪੰਥ ਨੇ ਦਿੱਤਾ ਹੋਵੇ ਸਾਡੀ ਕੌਮ ਵਿੱਚ ਸਾਡੇ ਪੰਥ ਵਿੱਚ ਉਹਨਾਂ ਦਾ ਸਤਿਕਾਰ ਹੈ ਜਿਨ੍ਹਾਂ ਨੇ ਨਰੋਲ ਗੁਰਮਤ ਦੀ ਗੱਲ ਕੀਤੀ ਜਿਨ੍ਹਾਂ ਨੇ ਸ਼ਬਦ ਨਾਲ ਜੋੜਨ ਦੀ ਗੱਲ ਕੀਤੀ ਗੁਰਮੁਖੋ ਬਾਬਾ ਆਨੰਦ ਸਿੰਘ ਜੀ ਨਾਨਕਸਰ ਵਾਲੇ ਮਹਾਂਪੁਰਖ ਹੈ ਸਾਰੇ ਇੱਕੋ ਫੁਲਵਾੜੀ ਦੇ ਫੁੱਲ ਨੇ ਭਾਵੇਂ ਵੱਖੋ ਵੱਖਰੀਆਂ ਸੰਪਰਦਾਵਾਂ ਨੇ ਸਤਿਗੁਰ ਸਿੱਖ ਸਾਖਾ ਸੰਗ੍ਰਹਿ ਸੋ ਗਿਆਨ ਨਮਿਤ ਬਿਨ ਗੁਰ ਗਿਆਨ ਧ੍ਰਿਗ ਜਨਮ ਕੋ ਲਾਜ ਹੈ ਇਹ ਸਾਖਾਂ ਜਿੰਨੀਆਂ ਚੱਲ ਰਹੀਆਂ ਨੇ ਸਾਨੂੰ ਗਿਆਨ ਕਰਾਉਣ ਵਾਸਤੇ ਨੇ ਸਾਰੀਆਂ ਵੱਖੋ ਵੱਖਰੀਆਂ ਟਕਸਾਲਾਂ ਸੰਪਰਦਾਵਾਂ ਇਹ ਸ਼ਬਦ ਨਾਲ ਜਿਵੇਂ ਸੰਤ ਗਿਆਨੀ ਗੁਰਬਚਨ ਸਿੰਘ ਜੀ ਨੇ ਬੜੀ ਸੰਥਿਆ ਕਰਾਈ ਪਤਾ ਹੀ ਨਹੀਂ ਕਿੰਨੇ ਕੁ ਬੱਚਿਆਂ ਨੂੰ ਜੋੜਿਆ ਉਹਨਾਂ ਦੇ ਪੜ੍ਹਾਏ ਹੋਏ ਵਿਦਿਆਰਥੀ ਅੱਜ ਬੜੇ ਬੜੇ ਅਹੁਦਿਆਂ ਤੇ ਨੇ ਬੜੇ ਬੜੇ ਤਕੜੇ ਕਥਾ ਵਾਚਕ ਮੇਰ ਇਸੇ ਤਰ੍ਹਾਂ ਬਾਬਾ ਆਨੰਦ ਸਿੰਘ ਜੀ ਨੇ ਸਤਿਕਾਰ ਕਰਨਾ ਸਿਖਾਇਆ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਰਗੁਣ ਸਰੂਪ ਸਮਝ ਕੇ ਸਤਿਕਾਰ ਕਰਿਓ ਪ੍ਰਗਟ ਗੁਰਾਂਗੀ ਦੇਹ ਕਰਕੇ ਮੰਨੋ ਉਹਨਾਂ ਨੇ ਸਤਿਕਾਰ ਕੀਤਾ ਖੁਦ ਗੁਰੂ ਨਾਨਕ ਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚੋਂ ਦਰਸ਼ਨ ਕੀਤੇ ਸਤਿ ਸ੍ਰੀ ਅਕਾਲ ਜੋੜਿਆ ਤੇ ਜਿੰਨੇ ਮਹਾਂਪੁਰਸ਼ ਹੋਏ ਨੇ ਗੁਰਮੁਖੋਏ ਇਹਨਾਂ ਨੇ ਰਾਜੇ ਮਹਾਰਾਜਿਆਂ ਦੀ ਪ੍ਰਵਾਹ ਨਹੀਂ ਕੀਤੀ ਫਕਰ ਫਕੀਰੀ
ਬਾਬਾ ਆਨੰਦ ਸਿੰਘ ਜੀ ਇੰਨੇ ਫਕਰ ਸਾਧੂ ਸਨ, ਸਾਰੇ ਜੀਵਨ ਵਿੱਚ ਉਹਨਾਂ ਨੇ ਪੱਕੀ ਇੱਟ ਨਹੀਂ ਲਾਈ ਨਾਨਕ ਸਰ। ਰਾਜੇ ਮਹਾਰਾਜੇ ਜਾ ਕੇ ਕਹਿੰਦੇ ਹੁੰਦੇ ਸੀ, ਬਾਬਾ ਜੀ ਹੁਕਮ ਕਰੋ ਸਾਰਾ ਹੀ ਪੱਕਾ ਕਰ ਦਈਏ, ਦੱਸੋ ਕਿੰਨੀ ਇਮਾਰਤ ਬਣਾਉਣੀ ਹੈ। ਮਹਾਂਪੁਰਸ਼ਾਂ ਨੇ ਆਖਣਾ ਨਹੀਂ ਸਾਨੂੰ ਇਮਾਰਤ ਦੀ ਲੋੜ ਨਹੀਂ, ਬਸ ਸਾਨੂੰ ਤੇ ਗੁਰੂ ਚਾਹੀਦਾ, ਸਤਿਗੁਰ ਦਾ ਪਿਆਰ ਚਾਹੀਦਾ। ਸਤਸੰਗਤ ਉਹਨਾਂ ਨੇ ਸਾਰਾ ਜੀਵਨ ਕਮਾਈ ਕੀਤੀ ਘੱਲ ਨਾ ਘਾਲੀ, ਤੇ ਜਿਹੜਾ ਇੱਕ ਵਾਰੀ ਉਹਨਾਂ ਦੀ ਸੰਗਤ ਵਿੱਚ ਜਾ ਆਉਂਦਾ ਸੀ ਉਹਦਾ ਜੀ ਕਰਦਾ ਸੀ ਮੈਂ ਨਿਤਨੇਮ ਕਰਾਂ, ਉਹਦਾ ਜੀਵਨ ਬਦਲ ਜਾਂਦਾ ਸੀ। ਜੇ ਸਾਧੂ ਦੀ ਸੰਗਤ ਕਰਕੇ ਜੀਵਨ ਹੀ ਨਾ ਬਦਲੇ, ਜੇ ਕਿਸੇ ਸਾਧੂ ਦੀ ਸੰਗਤ ਕਰਕੇ ਜੀ ਨਾ ਕਰੇ ਨਾਮ ਜਪਣ ਨੂੰ, ਨਿਤਨੇਮ ਕਰਨ ਨੂੰ, ਬਾਣੀ ਪੜ੍ਹਨ ਨੂੰ, ਫਿਰ ਕੀ ਫਾਇਦਾ? ਰੱਬ ਦੇ ਪਿਆਰਿਆਂ ਦੇ ਵਿੱਚ ਇੰਨੀ ਪਾਵਰ ਹੁੰਦੀ ਆ, ਉਹਨਾਂ ਦੇ ਸੰਗਤ ਕਰੋ, ਦਰਸ਼ਨ ਕਰੋ, ਆਪਣੇ ਆਪ ਹੀ ਮੂੰਹ ਚੋਂ ਵਾਹਿਗੁਰੂ ਨਿਕਲ ਜਾਂਦਾ। ਆਖੋ ਸਤਨਾਮ ਵਾਹਿਗੁਰੂ, ਯਾਦ ਆਉਣ ਲੱਗ ਪੈਂਦਾ ਯਾਦ ਕਰਨ ਵਾਲਿਆਂ ਨੂੰ ਵੇਖ ਕੇ ਦਰਸ਼ਨ ਕਰਕੇ। ਸਤਸੰਗਤ ਭਾਈ ਸੁੰਦਰ ਸਿੰਘ ਮਜੀਠੀਆ ਬਾਬਾ ਆਨੰਦ ਸਿੰਘ ਜੀ ਨਾਨਕਸਰ ਵਾਲਿਆਂ ਕੋਲ ਗਏ, ਬੜੇ ਤਕੜੇ ਅਹੁਦੇ ਤੇ ਸਨ, ਕਿਸੇ ਨੇ ਇਹਨਾਂ ਨੂੰ ਆਪਣੀ ਸੰਸਥਾ ਦਾ ਚੇਅਰਮੈਨ ਬਣਾਇਆ ਸੀ, ਕਿਸੇ ਨੇ ਇਹਨਾਂ ਨੂੰ ਆਪਣੀ ਸੰਸਥਾ ਦਾ ਪ੍ਰਧਾਨ ਬਣਾਇਆ ਸੀ, ਕਿਸੇ ਨੇ ਇਹਨਾਂ ਨੂੰ ਆਪਣੀ ਸੰਸਥਾ ਦਾ ਖਜ਼ਾਨਚੀ ਬਣਾਇਆ ਸੀ, ਕਿਸੇ ਨੇ ਸੈਕਟਰੀ ਬਣਾਇਆ ਸੀ। ਬੰਦਾ ਇੱਕ, ਅਹੁਦੇ ਕਈ, ਬੰਦਾ ਇੱਕ। ਬਾਬਾ ਆਨੰਦ ਸਿੰਘ ਜੀ ਕੋਲ ਆਏ, ਮਹਾਂਪੁਰਸ਼ ਆਖਣ ਲੱਗੇ, ਮਜੀਠੀਆ ਕਿਆ ਹਾਲ ਹੈ? ਕਹਿੰਦਾ ਮਹਾਰਾਜ ਚੜ੍ਹਦੀ ਕਲਾ। ਹੁਣ ਰੰਗੇ ਹੋਏ ਸਾਧੂ ਸਨ, ਮਸਤਕ ਵੇਖ ਕੇ ਦੱਸ ਦਿੰਦੇ ਕਿੰਨਾ ਕੁ ਨਾਮ ਜਪਣ ਵਾਲਾ, ਕਿੰਨੀ ਕੁ ਕਮਾਈ, ਕਿੰਨੀ ਕੁ ਬੰਦਗੀ, ਪਤਾ ਲੱਗ ਜਾਂਦਾ ਬੋਲਣ ਤੋਂ। ਬਾਬਾ ਆਨੰਦ ਸਿੰਘ ਜੀ ਕਾਫੀ ਸਮਾਂ ਬਚਨ ਬਲਾਸ ਕਰਦੇ ਰਹੇ, ਥੋੜੇ ਕੁ ਚਿਰ ਪਿੱਛੋਂ ਆਖਣ ਲੱਗਾ, ਬਾਬਾ ਜੀ ਜੇ ਕੋਈ ਸਰਕਾਰੇ ਦਰਬਾਰੇ ਕੰਮ ਹੋਇਆ ਤੇ ਮੈਨੂੰ ਦੱਸਿਓ। ਬਾਬਾ ਆਨੰਦ ਸਿੰਘ ਜੀ ਹੈਰਾਨ ਹੋ ਗਏ, ਸਰਕਾਰੇ ਦਰਬਾਰੇ ਸਾਨੂੰ ਫਕੀਰਾਂ ਫਕੀਰਾਂ ਨੂੰ ਕਾਹਦਾ ਕੰਮ ਹੈ? ਤੇਰੀ ਵੱਡਿਆਂ ਬੰਦਿਆਂ ਨਾਲ ਬਹਿਣੀ ਉੱਠਣੀ ਹੈ, ਅਸੀਂ ਕੀ ਲੈਣਾ? ਕੋਈ ਪ੍ਰੇਮੀ ਹੋਰ ਆ ਗਿਆ, ਉਹਦੇ ਨਾਲ ਮਹਾਂਪੁਰਸ਼ ਬਚਨ ਲੱਗ ਪਏ ਕਰਨ। ਥੋੜ੍ਹਾ ਜਿਹਾ ਸਮਾਂ ਲੰਘਿਆ ਤੇ ਫਿਰ ਉੱਠ ਕੇ ਜਾਣ ਲੱਗਿਆ, ਕਹਿੰਦਾ ਬਾਬਾ ਜੀ ਕੋਈ ਸਰਕਾਰੇ ਦਰਬਾਰੇ ਕੰਮ ਹੋਇਆ ਤੇ ਦੱਸਿਓ, ਕਿਸੇ ਮਹਿਕਮੇ 'ਚ ਦੱਸਿਓ, ਮੈਨੂੰ ਇਸ਼ਾਰਾ ਕਰਿਓ। ਉਹ ਫਿਰ ਥੋੜ੍ਹੇ ਚਿਰ ਵਾਸਤੇ ਮਹਾਂਪੁਰਸ਼ ਚੁੱਪ ਕਰ ਗਏ, ਫਿਰ ਬੈਠਾ ਰਿਹਾ। ਉੱਠ ਕੇ ਲੱਗਿਆ ਜਾਣ, ਫਿਰ ਕਹਿ ਦਿੱਤਾ, ਬਾਬਾ ਜੀ ਕੋਈ ਸਰਕਾਰੇ ਦਰਬਾਰੇ ਕੰਮ ਹੋਇਆ ਦੱਸਿਓ। ਬਾਬਾ ਆਨੰਦ ਸਿੰਘ ਜੀ ਕਹਿੰਦੇ ਬਹਿ ਜਾ, ਹੁਣੇ ਹੀ ਕੰਮ ਹੈ, ਖੇੜਾ ਹੀ ਨਹੀਂ ਛੱਡਦਾ। ਜਦੋਂ ਕਹਿੰਦਾ ਜੀ ਦੱਸੋ, ਮਹਾਂਪੁਰਸ਼ ਆਖਣ ਲੱਗੇ ਕੰਮ ਹੈ ਸਾਨੂੰ। ਕਹਿੰਦੇ ਕਿਹੜੇ ਮਹਿਕਮੇ 'ਚ? ਕਹਿੰਦੇ ਤੇਰੇ ਦਿਲ ਵਾਲੇ ਮਹਿਕਮੇ 'ਚ ਕੰਮ ਹੈ। ਕਹਿੰਦਾ ਜੀ ਕੀ? ਮਹਾਂਪੁਰਸ਼ ਆਖਣ ਲੱਗੇ ਦੱਸ ਵੀ ਨਿਤਨੇਮ ਕਿੰਨਾ ਕਰਦਾ ਹੋਣਾ, ਦੱਸ ਕਿੰਨੀ ਬਾਣੀ ਪੜ੍ਹਨਾ, ਨਿਤਨੇਮ ਕਿੰਨਾ ਕਰਨਾ। ਹੁਣ ਜਦੋਂ ਇੰਨੀ ਗੱਲ ਆਖੀ ਤੇ ਸੁੰਦਰ ਸਿੰਘ ਮਜੀਠੀ ਨੇ ਜਵਾਬ ਦਿੱਤਾ ਕਿ ਜਿਹੜਾ ਨਿਤਨੇਮ ਪੰਜ ਬਾਣੀਆਂ ਦਾ ਉਹ ਤੇ ਕਰਨਾ ਹੀ ਆ, ਉਹ ਤੇ ਡਿਊਟੀ ਹੈ। ਉਦੋਂ ਬਾਅਦ ਫਿਰ ਮੈਂ ਪੰਜ ਪਾਠ ਜਪਜੀ ਸਾਹਿਬ ਦੇ ਕਰਕੇ ਘਰੋਂ ਫੇਰ ਨਿਕਲਣਾ, ਪੰਜ ਪਾਠ ਨਿਤਨੇਮ ਤੋਂ ਲਹਿਦਾ ਕਰਨਾ ਜਪਜੀ ਸਾਹਿਬ। ਜਦੋਂ ਬਾਬਾ ਆਨੰਦ ਸਿੰਘ ਜੀ ਨੇ ਪੁੱਛਿਆ ਤੇ ਪੰਜ ਪਾਠ ਜਪਜੀ ਸਾਹਿਬ ਦੇ, ਮਹਾਂਪੁਰਖ ਖੁਸ਼ ਹੋਏ, ਛਾਤੀ ਨਾਲ ਲਾਇਆ, ਆਖਣ ਲੱਗੇ ਬਹੁਤ ਚੰਗੀ ਗੱਲ ਹੈ ਮਜੀਠੀਏ, ਫਿਰ ਤੇਰੇ ਅਹੁਦੇ ਕਿਹੜੇ ਕਿਹੜੇ ਨੇ ਜ਼ਰਾ ਦੱਸ। ਖਾਂ ਲੱਗ ਪਿਆ ਗਣਾਉਣ, ਉੱਥੇ ਮੈਂ ਚੇਅਰਮੈਨ ਹਾਂ, ਉੱਥੇ ਮੈਂ ਪ੍ਰਧਾਨ ਹਾਂ, ਉੱਥੇ ਮੈਨੂੰ ਸੈਕਟਰੀ ਬਣਾਇਆ, ਉਹਨਾਂ ਨੇ ਖਜ਼ਾਨਚੀ ਬਣਾਇਆ, ਕਈ ਅਹੁਦੇ ਗਣਾ ਤੇ। ਬਾਬਾ ਆਨੰਦ ਸਿੰਘ ਆਖਣ ਲੱਗੇ, ਮਜੀਠੀਆ ਉਹ ਭਾਈ ਗੁੱਡੀ ਤੇਰੀ ਬਹੁਤ ਉੱਚੀ ਚੜੀ ਹੋਈ ਆ, ਗੁੱਡੀ ਪਤੰਗ ਗੁੱਡੀ ਤੇ ਚੜੀ ਆ ਬਹੁਤ ਉੱਚੀ, ਜਿਹੜਾ ਤੂੰ ਨਿਤਨੇਮ ਦੱਸਣਾ ਇਹ ਨਿਤਨੇਮ ਵਾਲਾ ਪਿੰਨਾ ਤੇਰਾ ਛੋਟਾ ਹੈ। ਆਖੋ ਸਤਨਾਮ, ਤੇਰਾ ਨਿਤਨੇਮ ਵਾਲਾ ਪਿੰਨਾ ਛੋਟਾ ਹੈ। ਉਹ ਹੁਣ ਜਿਹੜਾ ਡੋਰ ਜਿਹਦੇ ਉੱਤੇ ਵਲੀ ਹੁੰਦੀ ਆ ਉਹਨੂੰ ਪਿੰਨਾ ਹੀ ਕਹਿੰਦੇ ਹੋ ਨਾ ਗੁਰਮੁਖੋ, ਤੇ ਉਹ ਕਹਿੰਦੇ ਭਾਈ
ਜੇ ਤੂੰ ਚਾਹੁੰਦਾ ਕਿ ਤੇਰੀ ਗੁੱਡੀ ਏਦੂ ਵੀ ਉੱਚੀ ਜਾਏ, ਜੇ ਤੂੰ ਚਾਹੁੰਦਾ ਕਿ ਤੇਰੀ ਚੜ੍ਹਦੀ ਕਲਾ ਇਸੇ ਤਰ੍ਹਾਂ ਰਵੇ। ਤੇ ਸੁੰਦਰ ਸਿੰਘ ਮਜੀਠੀਆ ਆਪਣਾ ਨਿਤਨੇਮ ਵਾਲਾ ਪਿੰਨਾ ਹੋਰ ਮਜ਼ਬੂਤ ਕਰ, ਇਹ ਛੁੱਟਾ ਹੈ, ਨਹੀਂ ਤੇ ਵੇਖ ਲੈ ਜੇ ਡੋਰ ਮੁੱਕ ਜਾਏ ਤੇ ਫਿਰ ਪਤੰਗ ਜਾਂ ਤੇ ਉੱਪਰ ਹੀ ਚਲੀ ਜਾਣੀ ਹੈ ਜਾਂ ਫਿਰ ਥੱਲੇ ਲਾਉਣੀ ਪਏਗੀ। ਜੇ ਹੋਰ ਉੱਤੇ ਲੈ ਕੇ ਜਾਣਾ ਚਾਹੁੰਦਾ ਤੇ ਇਹਨੂੰ ਵੱਡਾ ਕਰ ਪਿੰਨਾ ਨਿਤਨੇਮ ਵਾਲਾ। ਉਸੇ ਸਮੇਂ ਆਖਣ ਲੱਗਾ ਬਾਬਾ ਜੀ ਹੁਕਮ ਕਰੋ, ਕਹਿੰਦੇ ਅੱਜ ਤੋਂ 25 ਪਾਠ। ਕਹਿੰਦਾ ਜੀ ਸਤ ਬਚਨ ਆਖੋ ਸਤ ਮਹਾ। ਬਸ ਫਿਰ 25-25 ਪਾਠ ਜਪਜੀ ਸਾਹਿਬ ਦੇ ਕਰਨੇ, ਸੁਖਮਨੀ ਸਾਹਿਬ ਦੇ ਕਰਨੇ। ਜਿੰਨਾ ਚਿਰ ਸੁੰਦਰ ਸਿੰਘ ਮਜੀਠੀਆ ਜਿਉਂਦਾ ਰਿਹਾ ਉਹਨੇ ਫਿਰ ਇਹੀ ਕਹਿਣਾ, ਇਹ ਆ ਮਹਾਂਪੁਰਖ ਦੀ ਸੰਗਤ ਦਾ ਫਲ। ਇੱਕ ਦਿਨ ਦਰਸ਼ਨ ਕੀਤੇ, ਉਹਨਾਂ ਨੇ ਮੇਰਾ ਨਿਤਨੇਮ ਬਣਾ ਦਿੱਤਾ, ਸਿਮਰਨ ਕਰਨ ਲਾ ਦਿੱਤਾ, ਮੈਨੂੰ ਨਿਤਨੇਮ ਕਰਨ ਲਾ ਦਿੱਤਾ। ਮੇਰੇ ਰਾਮ ਹਰ ਜਨ ਕੈ ਹੋਂ ਵੱਲ ਜਾਈ, ਕੇਸਾਂ ਕਾ ਕਰ ਚਵਰ ਟੁਲਾਵਾਂ, ਚਰਨ ਧੂੜ ਮੁਖ ਲਾਈ। ਇਹੋ ਜਿਹੇ ਪਿਆਰਿਆਂ ਤੋਂ ਬੁਲਿਹਾਰੇ ਜਾਈਏ। ਪਹਿਲੀਆਂ ਪੰਗਤੀਆਂ 'ਚ ਸਤਿਗੁਰੂ ਕਹਿੰਦੇ ਨੇ, ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮਾ। ਵੱਡੇ ਭਾਗਾਂ ਵਾਲੇ ਨੇ ਉਹ ਜਿਨ੍ਹਾਂ ਕੋਲ ਨਾਮ ਰੂਪੀ ਧਨ ਹੈ, ਨਾਮ ਦਾ ਖਜ਼ਾਨਾ ਜਿਨ੍ਹਾਂ ਨੇ ਜਮ੍ਹਾਂ ਕੀਤਾ ਉਹ ਭਾਗਾਂ ਵਾਲੇ ਨੇ, ਜਿਹੜੇ ਸਿਮਰਨ ਵਿੱਚ ਜੁੜੇ ਹੋਏ ਨੇ। ਆਤਮਕ ਖਜ਼ਾਨੇ ਦੀਆਂ ਜਿਨ੍ਹਾਂ ਨੇ ਪੰਡਾਂ ਬੰਨ ਲਈਆਂ ਨੇ, ਉਦਾਂ ਸਾਡੇ ਕੋਲ ਧਨ ਦੌਲਤ ਬਥੇਰਾ, ਮਾਇਆ ਸਭ ਕੁਝ ਵਾਹਿਗੁਰੂ ਦਾ ਦਿੱਤਾ ਹੋਇਆ। ਤੇ ਜੇ ਆਤਮਕ ਖਜ਼ਾਨਾ ਵੇਖਿਆ ਜਾਏ, ਉਧਰੋਂ ਅਸੀਂ ਕੋਰੇ ਹਾਂ ਗੁਰਮੁਖੋ, ਖਾਲੀ ਖਾਲੀ ਹਾਂ ਅਸੀਂ ਅੰਦਰੋਂ, ਨਾਮ ਦਾ ਧਨ ਨਹੀਂ ਸਾਡੇ ਪੱਲੇ। ਤੇ ਜਿਨ੍ਹਾਂ ਕੋਲ ਨਾਮ ਦਾ ਧਨ ਹੈ, ਸਤਿਗੁਰੂ ਕਹਿੰਦੇ ਨੇ, ਉਹੀ ਭਾਗਾਂ ਵਾਲੇ ਨੇ, ਉਹੀ ਪੂਜਣ ਯੋਗ ਨੇ, ਉਹੀ ਸਤਿਕਾਰ ਯੋਗ ਹਨ। ਬਾਬਾ ਠਾਕੁਰ ਸਿੰਘ ਜੀ ਦਮਦਮੀ ਟਕਸਾਲ ਵਾਲੇ ਮਹਾਂਪੁਰਸ਼ਾਂ ਦੇ ਦਰਸ਼ਨ ਤੁਸੀਂ ਬੜਿਆਂ ਨੇ ਕੀਤੇ ਹੋਣੇ ਨੇ, ਥੋੜ੍ਹਾ ਸਮਾਂ ਪਹਿਲਾਂ ਹੀ ਸੱਚਖੰਡ ਗਏ ਨੇ। ਦਾਸ ਨੇ ਵੀ 2-3 ਵਾਰੀ ਦਰਸ਼ਨ ਕੀਤੇ ਨੇ ਉਹਨਾਂ ਦੇ। ਜਦੋਂ ਵੀ ਦਰਸ਼ਨ ਕਰਦੇ ਸੀ ਨਾ, ਉਹਨਾਂ ਦੇ ਕੋਲ ਬੈਠਾ ਇੱਕ ਸਿੰਘ ਸੁਖਮਨੀ ਸਾਹਿਬ ਦਾ ਪਾਠ ਕਰੀ ਜਾਂਦਾ ਸੀ ਹਰ ਵੇਲੇ ਹਰ ਵੇਲੇ। ਜਦੋਂ ਵੇਖਣਾ ਇੱਕ ਸਿੰਘ ਕੋਲ ਬਾਣੀ ਪੜ੍ਹਦਾ ਹੀ ਹੁੰਦਾ ਸੀ ਹਰ ਸਮੇਂ। ਜਿੱਥੇ ਜਾਣਾ ਨਾਲ ਨਾਲ ਇੱਕ ਸਿੰਘ ਨੇ ਨਿਤਨੇਮ ਕਰੀ ਜਾਣਾ, ਬਾਣੀ ਪੜ੍ਹਦੇ ਰਹਿਣਾ। ਇਸੇ ਕਰਕੇ ਉਹਨਾਂ ਦੀ ਬਾਬਤੀ ਦੱਸਿਆ, ਸਾਰੀ ਸੰਗਤ ਗੱਜ ਕੇ ਤਿੰਨੇ ਹਿੱਸਿਆਂ 'ਚ ਬੋਲਿਆ ਕਰੋ। ਪਹਿਰੇਦਾਰਾਂ ਨੂੰ ਬੇਨਤੀ ਹੈ, 5-7 ਮਿੰਟ ਸੰਗਤ ਜਿਹੜੀ ਰਹਿ ਗਈ ਹੈ ਮੱਥਾ ਟਿਕਾ ਦਿਓ, ਬਾਅਦ ਵਿੱਚ ਰਸਤਾ ਬੰਦ ਦਿੱਤਾ ਜਾਵੇ। ਜਿਹੜੇ ਕੁਸ਼ਕ ਰਹਿ ਜਾਣਗੇ ਦੂਰੋਂ ਹੀ ਮੱਥਾ ਟੇਕ ਕੇ ਬਹਿ ਜਾਣ, ਬਾਅਦ ਵਿੱਚ ਸਾਰਿਆਂ ਨੂੰ ਨਮਸਕਾਰ ਕਰਾ ਦਿੱਤੀ ਜਾਏਗੀ। 5-7 ਮਿੰਟ ਜਿਹੜੀ ਸੰਗਤ ਬਾਹਰ ਹੈ, ਸਾਰੇ ਜਿੱਥੋਂ ਤੱਕ ਦਾਸ ਦੀ ਆਵਾਜ਼ ਸੁਣਦੇ ਹੋ, ਪੰਡਾਲ ਵਿੱਚ ਆ ਕੇ ਸਜੋ, ਬੈਠ ਕੇ ਆਨੰਦ ਮਾਣੋ। ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਕਰ ਤਨ ਹਰ ਨਾਮਾ ਜੀ। ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਕਰ ਤਨ ਹਰ ਨਾਮਾ ਜੀ। ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਕਰ ਤਨ ਹਰ ਨਾਮਾ ਜੀ। ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਕਰ ਤਨ ਹਰ ਨਾਮਾ ਜੀ। ਭਾਗ ਠੜੇ ਜਿਨ ਕਰ ਤਨ ਹਰ ਨਾਮਾ ਜੀ। ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਕਰ ਤਨ ਹਰ ਨਾਮਾ ਜੀ। ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਕਰ ਤਨ ਹਰ ਨਾਮਾ ਜੀ। ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਕਰ ਤਨ ਹਰ ਨਾਮਾ ਜੀ। ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਕਰ ਤਨ
कर तन हर नामा जी, जिन कर तन हर नामा जी, संत तुम्हारे जिन कर तन हर नामा जी, भाग खड़े हर संत तुम्हारे जिन कर तन हर नामा जी, हर संत तुम्हारे जिन कर तन हर नामा। ओ भागा वाले ने जिन्हां कोल नाम दा खजाना है, असी गुरमुखो आपो अपने मना विच झाती मारीए कि असी भी नाम दा धन कट्ठा कीता है अपने जीवन विच, साडे कोल भी नाम दा खजाना है। बाबा आनंद सिंह जी नानक सर वाले महापुरखां दा जीवन पढ़िया करो, संत ज्ञानी गुरबचन सिंह जी महापुरखां दा जीवन पढ़ो, कदे अपने आप मन करेगा, मना नितनेम करिया कर। अज भी उन्हां दे जीवन विच ही इन्नी खिचे, अजकल दे लिखारी कई इदां दे ने, दास कल भी गोबिंदगढ़ अर्ज कर रहा सी कि गुरु ग्रंथ साहिब महाराज की बाणी उत्ते भी वह शंके करते ने, बुद्धि दे तल तक सीमित हैं, वह बुद्धि दे तल ते जिउण वाले लोग ने, वह गुरमुखो गुरबाणी उत्ते भी किंतु परंतु करते ने, शंके करते ने, पर उन्हां दा जीवन पढ़ो जिन्हां विचों श्रद्धा झलके। संत बाबा अतर सिंह जी का जीवन गुरमुखा ने लिखिया, उन्हां दीआं संगियां ने सारा जीवन, जिमें जिमें पढ़ी जाओगे पढ़ी जाओगे, पहला साल, दूजा साल, तीजा साल, चौथा साल, पंजवां साल, जिमें जिमें पढ़ी जाओगे तो मन में यह होएगा कि मना सवेरे उठ्या कर, नितनेम करिया कर। महापुरख एक एक साल का चौंकड़ा लांदे सी, तू घंटे ही बह जा कर, आखो सतनाम। दास दावे नाल इह गल कहिंदा, गुरु साहब की हजूरी च सतगुर ते भरोसा करके, सतगुर ते मान करके, कि रंगिया होयां दा जीवन पढ़न लग जाओ, अपने आप रंग चढ़ जाएगा। अज भी असर है उन्हां दे जीवन विच। अज भी खिचे शरदा वालियां दी संगत करो, शरदा वालियां दा जीवन पढ़ो, कदे भी आप भुल के भी अपने गुरु ते शंका ना करो। गुरसिख ओही आ जिहड़ा रजा विच चले, जिहड़ा भाणे विच चले, जिहड़ा उहदे हुक्म विच चले। सो सिख सखा बंधप है भाई, जे गुर के भाणे विच आवै, अपने भाणे जो चले भाई, विछड़ चोटा खावे। गुरु घर दे वेद व्यास सन भाई गुरदास जी, बड़ा प्यार सी उन्हां दा सतगुरां दे नाल। छेवें पातशाह दरबार विच बैठे सन, सतगुर दा दरबार सजिया सी, बड़ी संगत बैठी सी, विच भाई साहब भी बैठे सी, ते उत्थे भाई गुरदास जी ने बचन कीता कि जे गुर सांग वरतदा सिख सिदक ना हारे। जे गुरु कोई सांग रचा देवे, जे गुरु कोई खेड रचा देवे, ते सिख डोले ना,
ਜਦੋਂ ਇਦਾਂ ਭਾਈ ਸਾਹਿਬ ਨੇ ਬਚਨ ਕੀਤਾ ਸੰਗਤ ਚ ਬੈਠਿਆਂ ਬੈਠਿਆਂ ਤੇ ਗੁਰੂ ਤੇ ਮਾਨ ਸੀ ਸਤਿਗੁਰ ਤੇ ਬੜਾ ਭਰੋਸਾ ਸੀ ਉਹਨਾਂ ਦਾ ਪਰ ਜਿੱਥੇ ਸਤਿਗੁਰ ਉੱਤੇ ਮਾਨ ਸੀ ਉੱਥੇ ਥੋੜਾ ਜਿਹਾ ਆਪਣੇ ਆਪ ਉੱਤੇ ਵੀ ਮਾਨ ਆ ਗਿਆ ਸੂਖਸ਼ਮ ਜਿਹੀ ਹਉਮੈ ਆ ਗਈ ਹਉਮੈ ਤੇ ਜੇ ਕਿਤੇ ਕਹਿੰਦੇ ਨੇ ਵੀ ਬੰਦਾ ਗੁਣਾਂ ਦਾ ਭਰਿਆ ਹੋਵੇ ਸਿਰ ਤੋਂ ਲੈ ਕੇ ਪੈਰਾਂ ਤੱਕ ਗੁਣ ਹੀ ਗੁਣ ਹੋਣ ਗੁਣ ਹੀ ਗੁਣ ਹੋਣ ਤੇ ਜੇ ਹੰਕਾਰ ਤਿਲ ਮਾਤਰ ਵੀ ਆ ਗਿਆ ਨਾ ਥੋੜਾ ਜਿਹਾ ਵੀ ਉਹਨੇ ਸਾਰਿਆਂ ਗੁਣਾਂ ਨੂੰ ਸਾੜ ਕੇ ਸਵਾਹ ਕਰ ਦੇਣਾ ਜਿਸ ਦਿਨ ਇਹ ਗੱਲ ਆ ਗਈ ਕਿ ਮੈਂ ਕੁਝ ਹਾਂ ਬਸ ਫਿਰ ਉਦਣ ਖਤਮ ਹੋ ਜਾਣਾ ਕੰਮ ਮਾੜਾ ਜਿਹਾ ਵੀ ਬਾਲਣ ਵੇਖੋ ਕਿੰਨਾ ਭਾਵੇਂ ਢੇਰ ਲਾ ਦਿਓ ਇੱਕ ਕਿੱਲੇ ਚ ਭਰ ਦਿਓ ਉਹਨੂੰ ਸਾੜਨ ਵਾਸਤੇ ਛੋਟੀ ਜਿਹੀ ਤੀਲੂ ਹੀ ਬਥੇਰੀ ਹੈ ਆਖੋ ਸਤਨਾਮ ਗੁਣਾਂ ਦਾ ਮਨੁੱਖ ਭਰਿਆ ਹੋਵੇ ਪਰ ਉਹਨਾਂ ਸਾਰਿਆਂ ਗੁਣਾਂ ਨੂੰ ਸਾੜਨ ਵਾਸਤੇ ਹਉਮੈ ਤੇ ਥੋੜੀ ਜਿਹੀ ਵੀ ਆ ਗਈ ਤੇ ਸਭ ਖਤਮ ਫਿਰ ਜਿਸਨੂੰ ਆਪ ਖਵਾਏ ਕਰਤਾ ਖੁਸ ਲਏ ਚੰਗਿਆਈ ਫਿਰ ਚੰਗਿਆਈਆਂ ਚੰਗੇ ਗੁਣ ਖਤਮ ਹੋ ਜਾਂਦੇ ਨੇ ਉਹ ਖੋ ਲੈਂਦਾ ਚੰਗਿਆਈਆਂ ਵਾਹਿਗੁਰੂ ਉਹਨਾਂ ਤੋਂ ਖੋ ਲੈਂਦਾ ਚੰਗਿਆਈਆਂ ਵਾਹਿਗੁਰੂ ਉਹਨਾਂ ਤੋਂ ਮਨ ਵਰਗਲੇ ਮਾਨ ਸਭ ਕੋ ਖਾਏ ਸਭ ਖਤਮ ਹੋ ਜਾਂਦਾ ਮਾਨ ਦਾ ਹੰਕਾਰ ਦਾ ਤੇ ਨਾਮ ਦਾ ਵਿਰੋਧ ਹੈ ਆਪਸ ਵਿੱਚ ਕਈ ਵਾਰੀ ਸਾਡਾ ਝਗੜਾ ਇੰਨਾ ਵੱਧ ਜਾਂਦਾ ਸੀ ਕਹਿੰਦੇ ਆ ਜਾਂ ਘਰ 'ਚ ਤੂੰ ਰਹੇਗਾ ਜਾਂ ਮੈਂ ਰਹਾਂਗਾ ਜਾਂ ਪਿੰਡ 'ਚ ਤੂੰ ਰਹੇਗਾ ਜਾਂ ਮੈਂ ਰਹਾਂਗਾ ਜਾਂ ਡੇਰੇ 'ਚ ਤੂੰ ਰਹੇਗਾ ਜਾਂ ਮੈਂ ਰਹਾਂਗਾ ਕੀ ਕਹਿੰਦੇ ਨੇ ਸਤਿਗੁਰੂ ਕਹਿੰਦੇ ਨੇ ਜਿੱਥੇ ਨਾਮ ਆਏਗਾ ਨਾ ਉੱਥੇ ਹਉਮੈ ਨਹੀਂ ਰਹਿੰਦੀ ਤੇ ਜਿੱਥੇ ਹਉਮੈ ਹੋਵੇ ਉੱਥੇ ਨਾਮ ਨਹੀਂ ਰਹਿੰਦਾ ਇਹਨਾਂ ਦਾ ਆਪਸ ਵਿੱਚ ਬੜਾ ਤਕੜਾ ਵਿਰੋਧ ਹੈ ਆਖੋ ਸਤਨਾਮ ਇਸੇ ਕਰਕੇ ਆਖਿਆ ਵੀ ਜੇ ਨਾਮ ਲੈਣਾ ਚਾਹੁੰਦਾ ਨਾ ਕੋ ਭਲਿਆ ਨਾ ਤੇ ਤੈਨੂੰ ਰੁਮਾਲਿਆਂ ਨਾਲ ਮਿਲਣਾ ਨਾ ਦੇਗਾਂ ਕਰਾਉਣ ਨਾਲ ਮਿਲਣਾ ਨਾ ਮੱਥੇ ਟੇਕਣ ਨਾਲ ਮਿਲਣਾ ਲੈ ਜਾ ਤਜ ਅਭਿਮਾਨ ਲਿਹੋ ਮਨ ਮੋਲ ਰਾਮ ਨਾਮ ਹਿਰਦੈ ਮੈਂ ਟੋਲ ਜੇ ਨਾਮ ਲੈਣਾ ਤੇ ਹੰਕਾਰ ਛੱਡ ਦੇ ਹਉਮੈ ਦੇ ਦੇ ਤੇ ਨਾਮ ਤੇਰੀ ਝੋਲੀ ਚ ਪੈ ਜਾਏਗਾ ਨਾਮ ਦੀ ਦਾਤ ਤੈਨੂੰ ਪ੍ਰਾਪਤ ਹੋ ਜਾਏਗੀ ਨਾਮ ਲੈਣਾ ਹਉਮੈ ਨੂੰ ਕੱਢ ਦਿਓ ਹੰਕਾਰ ਦਾ ਤਿਆਗ ਕਰ ਦਿੱਤਾ ਤੇ ਨਾਮ ਨੇ ਆਪਣੇ ਆਪ ਆ ਜਾਣਾ ਇਹ ਹੰਕਾਰ ਦੀ ਦੀਵਾਰ ਬਣੀ ਹੋਈ ਹੈ ਵਿੱਚ ਸਾਡੀ ਹਉਮੈ ਦੀ ਦੀਵਾਰ ਬਣੀ ਹੋਈ ਹੈ ਜਿੰਨਾ ਚਿਰ ਇਹ ਦੀਵਾਰ ਖਤਮ ਨਹੀਂ ਹੁੰਦੀ ਇਹ ਪਰਦਾ ਪਾਸੇ ਨਹੀਂ ਚੁੱਕਦੇ ਉਹਨਾਂ ਚਿਰ ਗੱਲ ਨਹੀਂ ਬਣੇਗੀ ਫਿਰ ਤੁਸੀਂ ਕਹੋਗੇ ਇਹ ਹੰਕਾਰ ਦੂਰ ਕਿਵੇਂ ਹੋਵੇ ਢੰਗ ਕਿਹੜਾ ਕੀ ਛੱਡਿਆ ਨਹੀਂ ਜਾਂਦਾ ਕੀ ਕਰੀਏ ਕਿਵੇਂ ਛੱਡੀਏ ਕਿਵੇਂ ਕਿਰਪਾ ਹੋਵੇ ਕਿਵੇਂ ਮਿਹਰ ਹੋਵੇ ਚਲੋ ਆਓ ਅੱਗੇ ਬੇਨਤੀ ਕਰਨੇ ਗੱਜ ਕੇ ਪੜਿਓ ਮਾਰ ਸੁੱਟਿਆ ਤੈਨੂੰ ਹਉਮੈ ਵਾਲੇ ਰੋਗ ਨੇ
कोई रह ना जाए सारे बोलिया करो तैनू हमें वाले रो प्यारे जी मेरी वाला कोई ना रहा संगते मेरी वाला कोई ना सवा लख नाती तह रावण कर दिया ना बाती। कहिंदे रावण दा लख पुत ते सवा लख पोतरा सी। अज कोई दीवा बत्ती जगाउण वाला भी नहीं रहा क्योंकि उहदा मान ही उहनूं मार गया। पंज गुण आ जाण ना किसे च सतगुरु आंदे ने अत सुंदर कुलीन चतर मुख ज्ञानी धनवंत। पंज गुण मृतक कहिए है नानका जह प्रीत नहीं भगवंत। पहली गल तो यह वे कि किसी च पंज गुण बहुतियां च होंदे ने बहुत घट पंजे दे पंजे ते जे छेवा गुण ना आवे तो पंजे किसे काम। वेखो पहला गुण है अत सुंदर। कोई बंदा बहुत सोहना होवे अत दा सुंदर उहदे च बाकी दे चार गुण होण ही ना ना ते उच्ची कुल च जन्म होया होवे। संसार की गल है गुरु घर विच कुल जात कोई नहीं। दास इतों तक भी अर्ज करता हुंदा भी जातां कपातां साडियां दुनिया दियां बनाईयां ने। गुरु साहब की हजूरी विच बह के खलो के सानू कदे जात नहीं बोलनी चाहीदी कदे भी। ते हुण अजकल ते वेख लो भावें इह जथे मेरे विरोधी हो जाण जदों कदे इन्हां ने वार शुरू करनी होवे पहलां आखणगे फलाना साडा ढड मास्टर फलाना सिंह संधू फिर फलाना सिंह जेड़ा जी ये साध संगत जी एदां आ फलाना सिंह झब्बर फलाना सिंह ओ फिर जातां बोल के ते वार ही फिर शुरू करदे ने आखो सतनाम ते उहनां नूं गुस्सा लगदा लगी जा भावें मैनूं पता भी विरोधता ते फिर वो करदे ही नहीं भी साडी गल कहती
पर गुरमुखो जे जातां तुसी गुरु साहब की हजूरी च खलो के आप ही बोली जाओगे तो जातां हटनगियां किवें? असी ये जातां कपातां ते खत्म करनियां ने, ये ऊंच नीच ते खत्म करना है। बस तू ना ले अपना, जे गुरु वाला बन गया तो पिछे खालसा ला दे। संत ज्ञानी जरनैल सिंह होनी कहिंदे हुंदे सी, ना मेरा जरनैल सिंह तुखलस मेरा खालसा, आखो सतनाम तुखलस खालसा। बई तुखलस खालसा ये तो चल जाता काम, पर जो उत्थे खलो के त्या फलाना संधु जी ते फलाना झब्बर जी ते फलाना दुआ जी, बस ये नहीं गल बनती। गुरु घर विच जात कपात कोई नहीं, पर दुनिया के लोग वेखते ने जातां। पंज गुण होण किसे च, पहला गुण होवे अत सुंदर, दूजे चार ना होण, कुलीन उच्ची कुल विच जन्म ना होवे, चतर चतर चलाक ना होवे, मुख ज्ञानी चार बंदियां च बह के गल करन दा पता ना होवे, ते पंजवां गुण धनवंत माया भी ना होवे, पैसा भी ना होवे, सोहना होवे बड़ा, छपरी च जन्म लै लवे, ना दिमाग कम करे, उहदे सोहणे नूं की करना, रंग गोरे नूं की करना जे अकली है नहीं, उहदे गोरे रंग दी उहदे सोहणे रंग दी की कदर पैगी? गुरमुखो जिदा दिमाग ही नहीं कम करता फिर आप कहने भी ये बड़ा हुण पागलखाने च चले जो बड़े बड़े सोहने बच्चे वेखोगे तुसीं, पर पागल होण करके सानू सोहने भी सोहने नहीं लगते। एक गुण तो रब ने दिता है, बाकी गुण नहीं। जे किसी बंदे च दो गुण आ जाण, अत सुंदर कुलीन सोहना भी होवे, उच्ची कुल विच भी जन्म लै लवे, पर जे पिछले तीन गुण उहदे विच नहीं, ना माया है, ना चार बंदियां च बह के गल करन दा पता, ते ना सियाणा है, उहदे पहले दो गुणां दी भी कोई कदर नहीं। जिहदे कोल तीन आ जाण, सोहना भी होवे, उच्ची कुल विच जन्म भी लै लवे, ते सियाणा भी होवे, चतर भी होवे, ते जे उहदे च पिछले नहीं ना दो गुण आए, ना तो चार बंदियां च बह के बोलण दा पता, तो ना ही कोल माया है, उहदे पहले तीन गुणा की भी कदर नहीं पैंदी। सियाणप बड़ी है जो चार बंदियां च गल करनी पवे उत्थे बोल नहीं सकता, वह फिर पिछे रह जाता। जिहदे विच चार गुण होण, सोहना भी होवे, उच्ची कुल विच जन्म भी लै लवे, सियाणा भी होवे, ते चार बंदियां च बह के गल भी करनी आउंदी होवे, पर जे कोल दमड़े नहीं, माया नहीं, ते जे किते पंचायत च बैठा बड़ी सोहनी गल करे, पैसा कोल है नहीं, पाटे कपड़े पाए होण, सोहना भी बड़ा है, सियाणा भी है, गल भी कर लैंदा चार बंदियां च, जे किते सोहनी जी गल भी करेगा ते उहनूं नाल ते चुप करा देणगे, तू चुप करके बैठा रहो, तैनूं की पता उहदी गरीब दी, कोई सुणदा ही नहीं है, गल बड़ी सोहनी पते दी गल करदा, उहदी कोई नहीं सुणन नूं तैयार, क्योंकि उहदे कोल माया नहीं, पैसा नहीं, ते जे पैसे वाला होवे भावें उह कमली कोई गल करे उहनूं आखणगे सरदार जी तुसीं बोलो, तुसीं सुणाओ गल, भावें उह कोई मूर्ख वाली गल करे, पर जिहदे कोल चार दमड़े ने, जिहदे कोल पैसा है, उहदी गल सुणनूं सारे ही तैयार ने, तुसीं बोलो जी, तुसीं स्पीच करो, भावें उहनूं कुछ भी ना आउंदा होवे, उहनूं कहणगे तुसीं बोलो। आम करके गुरद्वारियां विच वेखण च आउंदा, असीं ते जी गुरद्वारे दा प्रधान बणाया, जदों वेखीदा ना मूंह ते दाढ़ी ना सिर ते केस, मैं पुछां क्यों बणाया, अगों जवाब हुंदा बाबा जी सेवा बड़ी करदा, पैसा बड़ा दे दिंदा गुरुद्वारे, उदां भावें रोज शराब पींदा होवे, इदां दे लोग बहुत ने, पहले ही कह देणगे कन्न चा के बाबा जी हाँ जी शराब ते ना बोलियो, मैं कहा क्यों, आखे जी प्रधान जी पींदे ने, ऐसे भी लोग ने, और पहले ही रागियां नूं कहणगे आके बस जी कथा ना विच करियो, बस नरोल बाणी कीर्तन ही करी चलो, भी जे कीर्तन करनगे ते फिर साडे ते गल नहीं आउणी, उन्होंने शब्द पढ़ी जाने हैं, जोड़ी बजाई जानी है, जे कथा होएगी तो साढ़े ते गल आ जानी है। हुण जे गुरमुखो पंज गुण किसे मनुख च आ जाण, इकट्ठे नहीं आउंदे, जे पंजे गुण होण, बंदा सोहना भी होवे, उच्ची कुल विच जन्म भी लै लवे, सियाणा भी होवे, चार बंदियां च बह के गल करनी भी आउंदी होवे, ते पैसा भी बड़ा होवे, ते जे किते छेवां गुण नहीं ना आया, ते कहिंदे जिउंदा ही मुरदा, आखो सतनाम। ओ छेवां गुण केड़ा है, मृतक कही है नानका जह प्रीत नहीं भगवंत, ओ मुरदा है, ओ जिउंदी लाश तुरी फिरदी है संसार विच, लाश जिहदी प्रीति वाहिगुरु परमेश्वर नाल नहीं, ओदे पंजे दे पंजे गुण बेअर्थ,
ਇਹ ਪੰਜੇ ਗੁਣ ਨਹੀਂ ਆਉਂਦੇ ਕਿਸੇ ਚ ਪੰਜੇ ਸਨ ਕਹਿੰਦੇ ਰਾਵਣ ਵਿੱਚ ਸੋਹਣਾ ਵੀ ਉਹ ਬੜਾ ਸੀ ਉੱਚੀ ਕੁੱਲ ਵਿੱਚ ਜਨਮ ਵੀ ਲਿਆ ਸੀ ਤੇ ਮੁੱਖ ਗਿਆਨੀ ਉਹ ਐਡਾ ਵੱਡਾ ਸੀ ਵੀ ਚਾਰ ਵੇਦ ਉਹਨੂੰ ਕੰਠ ਸੀ ਚਤਰ ਬੜਾ ਸੀ ਰਾਮ ਜੀ ਦੇ ਭਗਵਾਨ ਰਾਮ ਦੇ ਘਰ ਵਾਲੀ ਨੂੰ ਲੈ ਜਾਣਾ ਚੁੱਕ ਕੇ ਕਿਤੇ ਛੋਟੀ ਜਿਹੀ ਗੱਲ ਸੀ ਚਤਰ ਵੀ ਬੜਾ ਸੀ ਚਾਰ ਬੰਦਿਆਂ 'ਚ ਗੱਲ ਵੀ ਕਰਨੀ ਆਉਂਦੀ ਸੀ ਤੇ ਮਾਇਆ ਉਹਦੇ ਕੋਲ ਇੰਨੀ ਸੀ ਕਹਿੰਦੇ ਸਾਰੀ ਲੰਕਾ ਹੀ ਸੋਨੇ ਦੀ ਸੀ ਉਹਦੀ ਪੰਜ ਗੁਣ ਉਹਦੇ ਵਿੱਚ ਸਨ ਛੇਵਾਂ ਗੁਣ ਨਾ ਹੋਣ ਕਰਕੇ ਉਹਦਾ ਬਣਿਆ ਕੀ ਲੰਕਾ ਗੜ ਸੋਨੇ ਕਾ ਪਿਆ ਮੂਰਖ ਰਾਵਣ ਕਿਆ ਲੈ ਗਿਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਉਹਨੂੰ ਮੂਰਖ ਕਹਿੰਦੇ ਨੇ ਆਖੋ ਸਤਨਾਮ ਗੁਰਮੁਖੋ ਮੂਰਖ ਬਣ ਗਿਆ ਮੂਰਖ ਕੀ ਲੈ ਗਿਆ ਸੰਸਾਰ ਵਿੱਚੋਂ ਕੀ ਬਣਿਆ ਉਹਦਾ ਉਹ ਲੰਕਾ ਕਿੱਧਰ ਚਲੀ ਗਈ ਰਾਖ ਉਡਗੀ ਵਰੋਲੇ ਬਣ ਕੇ ਰਾਖ ਬਣ ਗਈ ਉਹਦੀ ਲੰਕਾ ਰਾਖ ਬਣ ਗਈ ਰਾਖ ਉਡਗੀ ਵਰੋਲੇ ਬਣ ਕੇ ਸੋਨੇ ਦਿਆਂ ਮੰਦਰਾਂ ਦੀ ਰਾਖ ਉਡਗੀ ਵਰੋਲੇ ਬਣ ਕੇ ਵਾਰੀ ਦਾ ਖਿਆਲ ਰੱਖੋ ਬਣ ਕੇ ਜੀ ਸੋਨੇ ਦਿਆ ਸਭੇ ਕੋ ਖਾਏ ਉਹ ਹੰਕਾਰ ਨੇ ਰਾਵਣ ਨੂੰ ਖਤਮ ਕਰ ਦਿੱਤਾ ਹੰਕਾਰ ਨੇ ਹਰਨਾਕਸ਼ ਨੂੰ ਖਤਮ ਕਰ ਦਿੱਤਾ ਹਰਨਾਕਸ਼ ਦੁਸ਼ਟ ਹਰ ਮਾਰਿਆ ਪ੍ਰਹਿਲਾਦ ਤਰਾਇਆ ਦੁਸ਼ਟ ਆਖਿਆ ਉਹਨੂੰ ਕੀ ਲੈ ਗਿਆ ਸੰਸਾਰ ਵਿੱਚੋਂ ਰਾਵਣ ਕੀ ਲੈ ਗਿਆ ਹਰਨਾਕਸ਼ ਕੀ ਲੈ ਗਿਆ ਇਹਨਾਂ ਦਾ ਮਾਨ ਮਾਰ ਗਿਆ ਇਹਨਾਂ ਨੂੰ ਸੋ ਇਸ ਕਰਕੇ ਹੰਕਾਰ ਨਹੀਂ ਕਰਨਾ ਚਾਹੀਦਾ ਜਦੋਂ ਕਦੇ ਵੀ ਕੁਛ ਵੀ ਲੈ ਕੇ ਆਓ ਬਸ ਇੱਕੋ ਹੀ ਗੱਲ ਮਹਾਰਾਜ ਦੀ ਕਿਰਪਾ ਆਪਾਂ ਕਈ ਵਾਰੀ ਆਖ ਦਿੰਦੇ ਹਾਂ ਪੱਥਰ ਤੇ ਬੂੰਦ ਪਈ ਨਾ ਪਈ ਉਹਦੇ ਤੇ ਕੀ ਅਸਰ ਆ ਪਰ ਨਹੀਂ ਗੁਰਮੁਖੋ ਪੱਥਰ ਤੇ ਇੱਕ ਵਾਰੀ ਬੂੰਦ ਪਵੇ ਤੇ ਨਿਸ਼ਾਨ ਨਹੀਂ ਪੈਂਦਾ ਜੇ ਲਗਾਤਾਰ ਇੱਕੋ ਜਗ੍ਹਾ ਤੇ ਬੂੰਦਾਂ ਪੈਂਦੀਆਂ ਰਹਿਣ ਨਲਕੇ ਤੋਂ ਲੋਕ ਪਾਣੀ ਭਰ ਕੇ ਜਾਂਦੇ ਆ ਜਿਸ ਪੱਥਰ ਤੇ ਉਹ ਬੂੰਦ ਪੈਂਦੀ ਰਹਿ 2-4 ਸਾਲਾਂ ਵਿੱਚ ਪੱਥਰ ਤੇ ਵੀ ਬੂੰਦ ਦਾ ਨਿਸ਼ਾਨ ਪੈ ਜਾਂਦਾ ਆਖੋ ਸਤਨਾਮ ਨਿਸ਼ਾਨ ਪੈ ਜਾਂਦਾ ਪਰ ਟਾਈਮ ਲੱਗਦਾ ਹੈ ਸਮਾਂ ਲੱਗਦਾ ਹੈ ਸੁਭਾਅ ਬਣਾਓ ਹਰ ਗੱਲ ਵਿੱਚ ਗੁਰੂ ਸਾਹਿਬ ਦੀ ਕਿਰਪਾ ਨਾਲ ਮੈਂ ਗਿਆ ਮਰ ਦੀ ਕਿਰਪਾ ਨਾਲ ਮੈਂ ਆਇਆ ਮਰ ਦੀ ਕਿਰਪਾ ਨਾਲ ਅਜਾ ਕਿਰਪਾ ਹੋ ਗਈ ਬਖਸ਼ਿਸ਼ ਹੋ ਗਈ ਹਰ ਗੱਲ 'ਚ
गुरसिख हर वेले गुरु नू याद रखे। प्रशादा छको तामी तू दाता दातार, तेरा दिता खावना ददा दाता एक है सबको देवन हार। दिन दिन तोट नावी अगंत परे पंडार। हर वेले उनू याद रखना हर समय जीव ते, हर समय उदा नां चढ़िया रहे। सतगुरु की कृपा नाल मैं गया, मर की कृपा नाल आ होया, सतगुरु की कृपा। हर समय उनू याद रखो, यही बंदगी है। कलयुग दे विच यही समाधि है, उनू याद रखो बस। होर ते समाधि नहीं भी अठो पैर की समाधि लगी रही रब दे प्यारियां दी। तू अठ पैर चौंकड़ा मार के बैठा रहे, बच्चे भुखे मरते रहन, मझां नू पठे ना पा। ये थोड़ा समाधि दसी है। एक कलयुग दे विच अज दे समय विच इन्हां समाधियां दी गल नहीं कीती। बस उहनू हर वेले याद रखो। नामा कहत लोचना मुख ते राम संभाल, हाथ पाओ कर काम सब चीत निरंजन नाल। चेता अपना गुरु दे चरणा नाल जोड़ के रखो, हथां पैरां नाल किरत बिरत करो, सच्ची सुची किरत करो। करते नूं याद रखो, किरत विच बरकतां पैणगियां। जिस दात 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 दे नाल दाता याद रवे, वो दात हमेशा सुख दिंदी। ते जे दाता भुल जावे, वो मकान भी दुख देगा, वो गड्डी भी दुख देगी। खिमा करना ढिडों जमया पुत भी दुख देगा। खुशासना वेखो गुरमुखो, कई लोग इदां दे ने जिहड़े अज कहिंदे ने मेरा पुत मैनू बड़ा दुखी करदा। की गल, दात सी रब ने दित्ती, पर दात ते मिली सी दाता नालों कट दिता, ते ओही दात अज दुख बन के खड़ गई। लोग ये गल कहिंदे ने, ओए तू ते जमदा ही मर जांदा, तू ते जमदा ही ना इहो जिहा, मेरे घर च कित्थों आ गया तू। कहिंदे आ सी कई वारी अपने बच्चियां नू, की गल है ते रब दी दात सी, ते अज दात साडे वास्ते दुख क्यों बन गई, अज दात साडे गल दा फाहा क्यों बन गई। वो दात ते मिली सी, पर असी दाते नू नालों कट दिता, दात ही दुख बन गई। गड्डी सानू दिती, गड्डी ही दुख बन गई। असीं कहिंदे लोहा माड़ा है जी, नुकसान करदी है, खराब है। लोहा नहीं माड़ा, साडे कर्म माड़े ने। दात मिली, असीं दाते नू पासे कर दिता, वह दात सानू सुख नहीं दे रही, सगों दुख दे रही। घर रब ने दिता सी, असीं कहिंदे जिद्दण दे इस घर च आया नुकसान ही होई जांदा, जिद्दण दे इस घर च आया पवाड़े ही पए होए। दात ते दिती सी नालों दाता कट दिता, उस घर ने उस दात ने सुख नहीं दिता, दुख ही दुख दिता। सो इस करके दात दे नाल हमेशा दाते नू जोड़ के रखिए। दात प्यारी विसरिया दातारा, दाता नाल प्यार है, ते दाता देण वाला दाता सानू विसर गया, वह सानू भुल गया। खात पीत खेलत हस्त भरमे जन्म अनेक, पौजल ते कढ़ो प्रभु नानक तेरी टेक। सतगुरु की टेक है, सतगुरु का भरोसा है, उहदे ते टेक रखनी है, भरोसा रखना। ते साध संगत फिर सारे ही कारज रास हुंदे ने। जदों माड़ी जी भी होमे आ जाए, वह साड़ के सवाह कर देंदी सारे गुणा नूं। गुरु हरगोबिंद साहिब आंदे ने, भाई गुरदास जी ने जदों इदां आखिया ना भी जदों सांग वरते गुरु, ते सिख सिख नूं डोलना नहीं चाहीदा। ते महाराज ने वेख्या भी भाई गुरदास जी नूं थोड़ा जिहा इदां लगदा भी सूखशम जी होमे आ गई आ। ते जे ये बीमारी नूं हुण कट्टिया ना गया, जे ये बीमारी दी हुण जड़ ना फड़ी गई, इस बीमारी ने बहुत वड्डा रूप धार लेना, फिर ये रोग ठीक नहीं हो सकना। इस करके इस रोग नूं हुणे ही कट दिता जावे, ये बीमारी फैलण तों पहले ही इहनूं कट दिता जावे, कट दईए इस रोग नूं। ते छेवें पातशाह ने वेखिया, भाई साहब कहिंदे ने भी जे सांग वरते गुरु, जे गुरु खेड कोई रचा दे ते सिख डोले ना, फिर ऐसी खेड वरताई, ऐसी मर्द ने वह होमे जिहड़ी थोड़ी जी आ गई सी उहनूं कढ़न वास्ते। छेवें पातशाह ने आख्या, भाई गुरदास जी सत बचन महाराज हुक्म, काबल जाना घोड़े खरीद के लियाने ने। सत बचन सिख ते बड़े ने इत्थे, पर सानू तुहाडे ते बहुता भरोसा है। माया बहुती देनी है, पैसा ज्यादा देना है, ते तुहाडे वर्गा जे जाएगा नाल फिर ज्यादा वधिया। उदां ते कोई भी लिया सकदा है, पर सानू तुहाडे ते बहुता भरोसा है। असी चाहुंदे ते नहीं सी कि तुहानू भेजिए, क्योंकि लंबा रस्ता है, औखी घाटी है, पेंडा मुश्किल है, पर फिर भी सानू तुहाडे ते बड़ा माण है, ते तुसी जाओ।
ਤੇ ਕਾਬਲ ਤੋਂ ਦੋ ਘੋੜੇ ਬੜੇ ਸੋਹਣੇ ਖਰੀਦ ਕੇ ਲੈ ਕੇ ਆਉਣੇ ਨੇ ਤੇ ਧਿਆਨ ਰੱਖਣਾ ਕਿ ਜਦੋਂ ਘੋੜੇ ਲੈ ਕੇ ਆਓਗੇ ਨਾ ਉੱਥੇ ਜਦੋਂ ਘੋੜੇ ਖਰੀਦੋਗੇ ਪਹਿਲਾਂ ਘੋੜੇ ਸਾਡੇ ਕੋਲ ਭੇਜ ਦਿਓ ਜੇ ਸਾਨੂੰ ਘੋੜੇ ਪਸੰਦ ਆ ਗਏ ਤੇ ਅਸੀਂ ਸੁਨੇਹਾ ਦੇਵਾਂਗੇ ਵੀ ਪੈਸੇ ਦੇ ਦਿਓ ਫਿਰ ਮਾਇਆ ਦੇਣਾ ਪਹਿਲਾਂ ਸਾਨੂੰ ਘੋੜੇ ਪਸੰਦ ਆ ਜਾਣ ਜੇ ਤੇ ਪਸੰਦ ਆ ਗਏ ਅਸੀਂ ਘੋੜੇ ਅੰਮ੍ਰਿਤਸਰ ਰੱਖ ਲਾਂਗੇ ਨਹੀਂ ਤੇ ਘੋੜੇ ਵਾਪਸ ਕਰ ਦੇਵਾਂਗੇ ਮਾਇਆ ਬਾਅਦ ਵਿੱਚ ਦਿਓ ਪਹਿਲਾਂ ਨਾ ਪੈਸੇ ਦਿਓ ਭਾਈ ਗੁਰਦਾਸ ਜੀ ਆਖਣ ਲੱਗੇ ਸਤ ਬਚਨ ਮਾਇਆ ਦੇ ਦਿੱਤੀ ਪੈਸਾ ਦੇ ਦਿੱਤਾ ਚੱਲ ਪਏ ਪੰਜ ਘੋੜੇ ਦਿੱਤੇ ਪੰਜਾਂ ਘੋੜਿਆਂ ਤੇ ਮਾਇਆ ਗਈ ਪਹਿਲੇ ਸਮਿਆਂ ਦੇ ਵਿੱਚ ਜਿਹੜਾ ਬੋਰੀਆਂ ਦੇ ਵਿੱਚ ਪਾ ਕੇ ਖੁਰਜੀਆਂ ਵਿੱਚ ਪਾ ਕੇ ਲੋਕ ਥੈਲੀਆਂ 'ਚ ਪਾ ਕੇ ਮਾਇਆ ਲਿਜਾਂਦੇ ਸੀ ਹੁਣ ਘੋੜਿਆਂ ਤੇ ਮਾਇਆ ਦੇ ਕੇ ਲਓ ਭਾਈ ਅਸ਼ਰਫੀਆਂ ਦੇ ਦਿੱਤੀਆਂ ਜਾਓ ਸੋਹਣੇ ਘੋੜੇ ਖਰੀਦ ਕੇ ਲਿਆਉਣੇ ਨੇ ਬੜੀ ਮਿਹਨਤ ਨਾਲ ਲੱਭਿਓ ਸਤ ਬਚਨ ਭਾਈ ਸਾਹਿਬ ਘੋੜੇ ਤੇ ਸਵਾਰ ਹੋ ਕੇ ਜਾ ਰਹੇ ਨੇ ਨਾਲੇ ਕਹਿੰਦੇ ਨੇ ਮੇਰੇ ਤੇ ਬਹੁਤਾ ਹੀ ਭਰੋਸਾ ਕਰਦੇ ਨੇ ਸਤਿਗੁਰਾਂ ਨੇ ਇੰਨੇ ਸਿੱਖ ਨੇ ਮੈਨੂੰ ਹੀ ਇਸ਼ਾਰਾ ਕੀਤਾ ਇੰਨੇ ਸਿੱਖ ਨੇ ਹੋਰ ਨੂੰ ਨਹੀਂ ਕਹਿਤਾ ਮੇਰਾ ਇੰਨਾ ਸਤਿਕਾਰ ਮੇਰੀ ਇੰਨੀ ਵਡਿਆਈ ਮੇਰੀ ਇੰਨੀ ਸੋਭਾ ਸਾਰੀ ਸੰਗਤ ਵਿੱਚ ਮੈਨੂੰ ਬੁਲਾ ਕੇ ਆਖਿਆ ਵੀ ਸਾਨੂੰ ਤੇਰੇ ਤੇ ਮਾਣ ਹੈ ਤੂੰ ਲੈ ਕੇ ਆ ਘੋੜੇ ਬਸ ਜਦੋਂ ਜਾ ਰਹੇ ਨੇ ਤੇ ਉਹ ਹਉਮੈ ਜਿਹੜੀ ਹੈ ਹੋਰ ਥੋੜ੍ਹੀ ਥੋੜ੍ਹੀ ਤਾਂ ਨੂੰ ਹੋ ਰਹੀ ਹੋਰ ਥੋੜ੍ਹੀ ਥੋੜ੍ਹੀ ਵੱਧਦੀ ਜਾ ਰਹੀ ਬਸ ਫਿਰ ਚੱਲਦਿਆਂ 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 ਕਾਬਲ ਪਹੁੰਚ ਗਏ ਤੇ ਹਉਮੈ ਸਤਿਗੁਰੂ ਕੱਟਦੇ ਨੇ ਜੈਸਾ ਸਤਿਗੁਰੂ ਸੁਣੀਦਾ ਤੈਸੋ ਹੀ ਮੈਂ ਡੀਠ ਵਿਛੜਿਆ ਮੇਲੇ ਪ੍ਰਭੂ ਹਰ ਦਰਗਹ ਹੈ ਕਾ ਵਸੀਠ ਹਰ ਨਾਮੋ ਮੰਤਰ ਦਰੜਾਏ ਦਾ ਕੱਟੇ ਹਉਮੈ ਰੋਗ ਨਾਨਕ ਸਤਿਗੁਰ ਤਿਨਾ ਮਲਾਇਆ ਜਿਨ ਤੁਰੋਂ ਪਿਆ ਸੰਜੋਗ ਕੱਟੇ ਹਉਮੈ ਰੋਗ ਮਰਦ ਕੱਟਦੇ ਨੇ ਨਾ ਹਉਮੈ ਦੇ ਰੋਗ ਨੂੰ ਰਹਿਣ ਨਹੀਂ ਦਿੰਦੇ ਜਿਹੜੇ ਸਿੱਖ ਦਾ ਭਲਾ ਕਰਨਾ ਹੋਏਗਾ ਉਹਦੀ ਹਉਮੈ ਕੱਢਣਗੇ ਮਹਾਂਪੁਰਸ਼ ਦੱਸਿਆ ਕਰਦੇ ਸਨ ਕਈ ਵਾਰੀ ਝਿੜਕਾਂ ਵੀ ਪੈਂਦੀਆਂ ਨੇ ਸੇਵਕਾਂ ਨੂੰ ਬੁਰਾ ਭਲਾ ਵੀ ਬਹੁਤ ਮਹਾਂਪੁਰਸ਼ ਵੀ ਰਹੇ ਨੇ ਸਾਰਿਆਂ ਨੇ ਵੇਖਿਆ ਜਿਹਨੇ ਕਿਸੇ ਦੀ ਸੰਗਤ ਕੀਤੀ ਹੁੰਦੀ ਹੈ ਨਾ ਉਹਨੂੰ ਪਤਾ ਹੁੰਦਾ ਵੀ ਮਾਰਾਂ ਵੀ ਖਾਣੀਆਂ ਪੈਂਦੀਆਂ ਨੇ ਕੁਟਾਪਾ ਵੀ ਚੜ੍ਹ ਜਾਂਦਾ ਕਈ ਵਾਰੀ ਬੁਰਾ ਭਲਾ ਵੀ ਬੋਲਦੇ ਨੇ ਇੱਕ ਮਹਾਂਪੁਰਖ ਸਨ ਉਹਨਾਂ ਨੂੰ ਕਿਸੇ ਨੇ ਪੁੱਛਿਆ ਕਹਿੰਦੇ ਬਾਬਾ ਜੀ ਆਹ ਜਿਹੜਾ ਤੁਹਾਡਾ ਸਿੰਘ ਇਹਨੂੰ ਕੁੱਟਦੇ ਬੜਾ ਤੁਸੀਂ ਗੱਲ ਕੀ ਕਦੇ ਤੇ ਮਾਫ ਕਰ ਦਿਆ ਕਰੋ ਰੋਜ਼ ਹੀ ਕੁਟਾਪਾ ਨਾਲੇ ਸੇਵਾ ਬੜੀ ਕਰਦਾ ਮਹਾਂਪੁਰਸ਼ ਆਖਣ ਲੱਗੇ ਉਹ ਗੱਲ ਸੁਣੋ ਜਿਹੜੇ ਕੰਬਲ ਨੂੰ ਉੱਤੇ ਲੈਣਾ ਹੋਵੇ ਉਹ ਝਾੜ ਕੇ ਹੀ ਲਈਦਾ ਆਖੋ ਸਤਨਾਮ ਆਖੋ ਸਤਨਾਮ ਬਈ ਜਿਹੜਾ ਕੰਬਲ ਉੱਤੇ ਲੈਣਾ ਹੋਵੇ ਉਹ ਝਾੜ ਕੇ ਹੀ ਲਈਦਾ ਤੇ ਜਿਹੜੇ ਕੰਬਲ ਦੀ ਉਹਨਾਂ ਨੇ ਗੱਲ ਕੀਤੀ ਸੀ ਨਾ ਜਿਹੜੇ ਸਿੰਘ ਦੀ ਉਹ ਅੱਜ ਉਸ ਜਗ੍ਹਾ ਤੇ ਆ ਜਿੱਥੇ ਉਹ ਮਹਾਂਪੁਰਖ ਸਨ ਸੰਗਰੂਰ ਦੇ ਕੋਲ ਅੱਜ ਉਹ ਆ ਉਸ ਜਗ੍ਹਾ ਉੱਤੇ ਮਹਾਂਪੁਰਸ਼ਾਂ ਵਾਲੇ ਥਾਂ ਤੇ ਉਹ ਬੈਠਾ ਜਿਹਨੂੰ ਰੋਜ਼ ਹੀ ਕੁੱਟ ਪੈਂਦੀ ਹੁੰਦੀ ਸੀ ਕਹਿੰਦੇ ਸੀ ਉੱਤੇ ਲੈਣਾ ਇਹਨੂੰ ਕੰਬਲ ਨੂੰ ਤੇ ਝਾੜਨਾ ਤੇ ਪੈਣਾ ਹੈ ਇੱਦਾਂ ਹੀ ਥੋੜ੍ਹਾ ਲੈ ਲੈਣਾ ਆਖੋ ਸਤਨਾ ਤੇ ਜਿਹੜਾ ਝਾੜੇ ਬਿਨਾਂ ਹੀ ਕੰਬਲ ਉੱਪਰ ਆ ਜਾਏ ਫਿਰ ਉਹ ਨੁਕਸਾਨ ਕਰਦਾ ਆਖੋ ਸਤਨਾ ਥੋੜ੍ਹਾ ਥੋੜ੍ਹਾ ਹੋਣਾ ਚਾਹੀਦਾ ਥੋੜ੍ਹੀ ਥੋੜ੍ਹੀ ਝਾੜ ਚੰਬ ਹੁੰਦੀ ਰਵੇ ਫਿਰ ਠੀਕ ਰਹਿੰਦਾ ਕੰਮ ਨਹੀਂ ਤੇ ਵਿਗੜ ਜਾਂਦਾ ਸਤਿਸੰਗ ਜੀ ਛੇਵੇਂ ਪਾਤਸ਼ਾਹ ਨੇ ਭੇਜ ਦਿੱਤਾ ਹੁਣ ਹਉਮੈ ਦੇ ਰੋਗ ਨੂੰ ਸਤਿਗੁਰਾਂ ਨੇ ਕੱਟਣਾ ਖੇਡ ਐਸੀ ਵਰਤਾਈ ਕਾਬਲ ਪਹੁੰਚ ਗਏ ਬੜੇ ਵਪਾਰੀ ਪਹਿਲਾਂ ਵੀ ਗੁਰੂ ਕੇ ਸਿੱਖ ਘੋੜੇ ਲੈਣ ਆਉਂਦੇ ਹੁੰਦੇ ਸਨ ਆਪ ਜੀ ਨੇ ਬੜੀ ਵਾਰੀ ਸੁਣਿਆ ਹੈ ਛੇਵੇਂ ਪਾਤਸ਼ਾਹ ਨੇ ਸ਼ਸਤਰ ਰੱਖੇ ਸ਼ਾਸਤਰ ਵਿਦਿਆ ਸ਼ਸਤਰ ਵਿਦਿਆ ਅਸਤਰ ਵਿਦਿਆ ਸਿੱਖੀ ਤੇ ਆਪਣੇ ਆ ਗੁਰਸਿੱਖਾਂ ਨੂੰ ਸਿਖਾਈ ਭਾਈ ਗੁਰਦਾਸ ਜੀ ਨੇ ਉਹਨਾਂ ਦੀ ਬਾਬਤ ਲਿਖਿਆ ਪੰਜ ਪਿਆਲੇ ਪੰਜ ਪੀਰ ਛੱਠਮ ਪੀਰ ਬੈਠਾ ਗੁਰ ਭਾਰੀ ਅਰਜਨ ਕਾਇਆ ਪਲਟ ਕੈ ਮੂਰਤ ਹਰ ਗੋਬਿੰਦ ਸਵਾਰੀ ਚੱਲੀ ਪੀੜੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ ਦਲ ਭੰਜਨ ਗੁਰਸੂਰਮਾ ਵੱਢ ਜੋਧਾ ਬਹੁ ਪਾਰਿਉ ਪੁਕਾਰੀ ਪੁੱਛਣ ਸਿੱਖ ਅਰਦਾਸ ਕਰ ਛੇ ਮਹਿਲਾਂ ਤੱਕ ਦਰਸ਼ਨ ਹਾਰੀ ਅਗਮ ਗੋਚਰ ਸਤਿਗੁਰੂ ਬੋਲੇ ਮੁਖ ਤੇ ਸੁਣੋ ਸੰਸਾਰੀ ਕਲਯੁਗ ਪੀੜੀ ਸੋਢੀਆਂ
निश्चल नीम उसार खुलारी जुग जुग सतगुर धरे अवतारी। छेवें पातशाह जिथे मीरी दी तलवार पाई पीरी दी भी नाल, अमृतसर बनिया अकाल तख्त भी उन्होंने बनाया, भगती ते शक्ति इकट्ठियां कीतियां, सिख नू संत भी बनाया सिपाही भी बनाया, जिथे माला उथे तलवार भी। क्योंकि गुरमुखो जदों कदे सूरमियां नू शांति दी लोड़ पैंदी सी ना, सूरमे जंग करदे करदे पहले समयां विच उहनां दे मन अशांत हो जांदे सन, ते सूरमे संतां कोल जांदे सी, सिपाही सिपाहियां ने संतां कोल जाणा वी संत जी मेरे मन नू ठंड पवे। जदों कदे संतां ने माला फेरनी ते जदों किसे ने चढ़ के आ जाणा भंग करने जग आके, ते फिर ऋषियां ने भगतां ने संतां ने सिपाहियां कोल जाणा वी सानू बचाओ। ते सतगुरु गुरु हरगोबिंद साहब ने सोचिया वी संत नू सिपाही दी लोड़ पैंदी है, जदों इह भजदा जाके कहिंदा बचाओ, ते सिपाही नू संत दी लोड़ पैंदी, उह कहिंदा मेरे मन नू शांति नहीं आउंदी। ते महाराज आखन लगे उधर सिपाही अधूरा है इधर संत भी अधूरा है, इस करके संत भी होवे ते सिपाही भी होवे दोवें चीजां कठियां ही होण, सानू माला भी फड़ाती ते श्री साहिब भी फड़ाती। आखो सतनाम। सिख पंज ककारी बनाता भी तू शस्त्रधारी भी हो गुरसिखा, जे माला फेरना ते फिर तेनू सूरमा भी तू ही होवे, कल्ला ही सिपाही भी हो ते संत भी हो, दोवें काम कट्ठे ही होण, लोड़ पैण ते माला फेर लिया कर। जदों किसे दी इज्जत आबरू ते आ बने, किसे मजलूम दी राखी वास्ते फिर तेनू श्री साहब भी दित्ती है, भी वरतिया कर राखो सतना। ये तां नहीं दित्ती भी एवें डराई जाओ लोगों नू असीं बड़े सूरमे आ, जदों कदे पता लगे भी बहुती किते सूरा सो पहचानी है, जो लड़ै दीन कह हेत तां ही तेरे सूरमे का पता लगेगा, जे धर्म वास्ते कदे लड़ेगा उवें ही गुंडागर्दियां करदे रहना वह गल वखरी है। वह नहीं सूरमे होंगे इदा के लोग जड़े तुरे फिरते ने भी असं बड़े सूरमे, वह नहीं सूरमे, सूरमे वह ने जेडे धर्म वास्ते लड़ते हैं, जेडे धर्म वास्ते कोई कुरबानी करते हैं, सूरमे की पछाण ही है वे जेड़ा धर्म वास्ते लड़े वह आ सूरमा। तो सिख धर्म तो पता ही नहीं, इतने तो इतिहास ही सूरमिया का, दूजी तो गल ही नहीं। आखो सतना जंतान की गल है, जूरमिया की गल है, संत भी सिपाही। माधो दास वरागी भगती करता रहिंदा, पता ही नहीं किन्ना कु चिर लाता उन्हें, बड़ी बंदगी की। गुरु गोबिंद सिंह महाराज आए आखन लगे संता उन्हें भगती बड़ी कर ली आ, फड़ श्री साहब हुण सिपाही बन जा। इत्थे आए हुए साधा फकीरां नूं मंजे ते बहा के ते मंजा मूधा मार के बड़ा तू अपने आप नूं सूरमा बनिया फिरना है, जे तू दिखाउणा ही चाहुंदा है अपनी पावर अपनी करामात ते जा जा के वेख फतेहगढ़ साहिब सरहंद, जिथे निकिया निकिया जिंदा जिंदा नू दीवारां विच जिंदा जिंदा वह बच्चिया नू दीवारां विच जिंदा चिण दिता गया सी, ते जे कोई करामात विखाउणी है ते जा खां उत्थे जा के विखा, इत्थे तू किहड़ी करामात विखाउंदा फिरना। ते गुरु गोबिंद सिंह महाराज ने माला फेरन वाले संत नू फड़ा के श्री साहब आख्या, नाम बथेरा जप लिया संत जी सिपाही भी बनो, सिपाही भी बनो। ते सैद खां जरनैल उहदे हथ विच श्री साहब सी, गुरु गोबिंद सिंह महाराज आखन लगे जरनैला सूरमा ते हैवें आ फड़ माला, सिपाही ते हैवें नाल संत भी बन। आखो सतनाम।